ਕਿਸਾਨ ਦੀ ਪਾਕਿਸਤਾਨ ਦੀ ਅਜਬ ਕਹਾਣੀ, ਬੰਦੇ ਬਿਜਲੀ ਗੈਸ ਤੇ ਪਾਣੀ, ਜਦ ਵੀ ਤੀਲੀ ਤੁਸੀਂ ਜਲਾਓ ਚੁੱਲ੍ਹਾ ਆਖੇ ਹੱਥ ਨਾ ਲਾਓ, ਭੁੱਲ ਭੁਲੇਖੇ ਢੱਕਣ ਚੁੱਕਿਆ ਟੈਂਕੀ ਵਿੱਚੋਂ ਪਾਣੀ ਮੁੱਕਿਆ, ਇੱਕ ਭੈਣ ਦਾ ਨਾਂ ਮੰਗਾਈ ਉਹ ਕਵੇ ਮੈਂ ਪੈਰ ਤੇ ਆਈ, ਇੱਕ ਸ਼ਾਇਦ ਰੇਟ ਵਧਾਵਾਂ ਹਰ ਪਾਸੇ ਮੈਂ ਆਪੇ ਹੀ ਜਾਵਾਂ, ਅਮੀਰਾਂ ਦੀ ਮੈਂ ਵੱਡੀ ਸਾੜੀ ਗਰੀਬਾਂ ਨਾਲ ਆ ਖੇਡਣ ਵਾਲੀ, ਮੁੰਡਾ ਸੁਣਾਵੇ ਕੱਲ ਦੀ ਗੱਲ, ਬੇਬੇ ਆਖੇ ਪਿੰਡ ਲੈ ਚੱਲ, ਵੜ ਖੁਰੇ ਮੈਂ ਨਹਾਵਣ ਲੱਗਾ, ਪਿੰਡੇ ਤੇ ਸੀ ਸਾਬਣ ਲੱਗਾ, ਉੱਤੋਂ ਹੋ ਗਈ ਬਿਜਲੀ ਬੰਦ, ਮੈਂ ਖੁਰੇ ਵਿੱਚ ਪਾ ਲਈ ਡੰਡ, ਬਾਹਰੋਂ ਬੇਬੇ ਰੌਲਾ ਪਾਇਆ, ਮੈਂ ਆਖਾਂ ਮੈਂ ਸਾਬਣ ਲਾਇਆ, ਘੰਟੇ ਬਾਅਦ ਉਹ ਬਿਜਲੀ ਆਈ ਤਾਂ ਮੁੜ ਜਾ ਕੇ ਮੈਂ ਤੰਬੀ ਪਾਈ।